ਕੋਰੋਨਾ ਵਾਇਰਸ ਪੰਜਾਬ ਅੰਦਰ ਬਹੁਤ ਤੇਜ਼ੀ ਨਾਲ ਪੈਰ ਪਸਾਰ ਰਿਹਾ ਹੈ। ਇਸ ਕੋਰੋਨਾ ਵਾਇਰਸ ਦੇ ਕਹਿਰ ਤੋਂ ਆਪਣੇ ਪਿੰਡ ਵਾਸੀਆਂ ਨੂੰ ਬਚਾਉਣ ਲਈ ਹਲਕਾ ਕਰਤਾਰਪੁਰ ਦੇ ਪਿੰਡ ਈਸਪੁਰ ਦੇ ਸਰਪੰਚ ਰਾਜਵਿੰਦਰ ਸਿੰਘ ਧਾਲੀਵਾਲ ਅਤੇ ਸਮੂਹ ਪੰਚਾਇਤ ਅਤੇ ਨੌਜਵਾਨਾਂ ਦੇ ਸਹਿਯੋਗ ਨਾਲ ਪਿੰਡ ਈਸਪੁਰ ਵਿਖੇ ਸੈਨੇਟਾਈਜ਼ਰ ਦਾ ਛਿੜਕਾਅ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਪੰਚ ਰਾਜਵਿੰਦਰ ਸਿੰਘ ਧਾਲੀਵਾਲ ਨੇ ਕਿਹਾ ਕਿ ਇਸ ਭਿਅੰਕਰ ਬਿਮਾਰੀ ਤੋਂ ਪਿੰਡ ਵਾਸੀਆਂ ਨੂੰ ਬਚਾਉਣ ਲਈ ਅਸੀਂ ਇਹ ਉਪਰਾਲਾ ਕੀਤਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਸੰਦੇਸ਼ ਸਾਡੀ ਇਸ ਵੀਡੀਓ ਦੇ ਰਾਹੀਂ ਇਸ ਜੋ ਅੱਜ ਅਸੀਂ ਪਿੰਡ ਵਿੱਚ ਇਹ ਛਿੜਕਾਅ ਕੀਤਾ ਹੈ, ਸੈਨੇਟਾਈਜ਼ ਕੀਤਾ ਪਿੰਡ ਨੂੰ, ਇਸ ਬਾਰੇ ਇੱਕ ਸੰਦੇਸ਼ ਸਾਰਿਆਂ ਨੂੰ ਹੀ ਮੈਂ ਆਪਣੇ ਸਮੂਹ ਭਾਰਤੀਆਂ ਨੂੰ, ਪੰਜਾਬੀਆਂ ਨੂੰ, ਸਾਡੇ ਸਾਰੇ ਪਿੰਡਾਂ ਨੂੰ, ਪੰਚਾਇਤਾਂ ਨੂੰ ਦੇਣਾ ਚਾਹੁੰਦਾ ਕਿ ਸਾਰੇ ਹੀ ਮੇਰੇ ਵੀਰ ਇਸ ਤਰ੍ਹਾਂ ਦਾ ਉਪਰਾਲਾ ਕਰਨ, ਜਿਵੇਂ ਮੇਰੇ ਪਿੰਡ ਦੇ ਨੌਜਵਾਨਾਂ ਨੇ ਅੱਜ ਇਕੱਠੇ ਹੋ ਕੇ ਇਸ ਮੁਹਿੰਮ ਨੂੰ, ਜੋ ਸਰਕਾਰ ਨੇ 21 ਦਿਨ ਲਈ ਸਾਨੂੰ ਪ੍ਰੋਪਰ ਲੋਕਡਾਊਨ ਕੀਤਾ ਹੈ ਅਤੇ ਸਾਨੂੰ 21 ਦਿਨ ਲਈ ਚੇਤਾਵਨੀ ਦਿੱਤੀ ਹੈ, 21 ਦਿਨ ਲਈ ਸਾਵਧਾਨੀਆਂ ਵਰਤਣ ਲਈ ਕਿਹਾ ਗਿਆ ਹੈ, ਉਸ ਦੇ ਅੰਤਰਗਤ ਅੱਜ ਮੇਰੇ ਪਿੰਡ ਦੇ ਨੌਜਵਾਨਾਂ ਨੇ ਪਿੰਡ ਵਿੱਚੋਂ ਹੀ, ਅਸੀਂ ਸ਼ਹਿਰ ਨਹੀਂ ਜਾ ਸਕਦੇ, ਅਸੀਂ ਪਿੰਡ ਵਿੱਚੋਂ ਹੀ ਛਿੜਕਾਓ ਲਈ ਕੁਝ ਅਸੀਂ ਡਿਟੋਲ ਇਕੱਠੀ ਕੀਤੀ, ਕੁਝ ਪੋਚਿਆਂ ਵਿੱਚ ਵਰਤੀ ਜਾਣ ਵਾਲੀ ਫਰਨੈਲ ਇਕੱਠੀ ਕੀਤੀ ਅਤੇ ਕੁਝ ਕੀਟਨਾਸ਼ਕਾਂ ਦੇ ਨਾਲ ਅਸੀਂ ਪਿੰਡ ਵਿੱਚ ਸਪਰੇਅ ਕੀਤੀ ਹੈ, ਜਿਸ ਨਾਲ ਅਸੀਂ ਪਿੰਡ ਨੂੰ ਸੈਨੇਟਾਈਜ਼ ਕੀਤਾ ਹੈ ਤਾਂ ਕਿ ਸਾਡੇ ਪਿੰਡ ਵਿੱਚ ਇੱਦਾਂ ਦੀ ਗੰਭੀਰ ਬਿਮਾਰੀ ਐਂਟਰ ਨਾ ਕਰ ਸਕੇ। ਮੇਰੀ ਬੇਨਤੀ ਹੈ ਪਿੰਡ ਸਾਰੇ ਹੀ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰੋ, ਵੱਧ ਤੋਂ ਵੱਧ ਸਰਕਾਰ ਦਾ ਸਹਿਯੋਗ ਦਿਓ ਤਾਂ ਕਿ ਅਸੀਂ ਆਪਣੇ ਦੇਸ਼ ਨੂੰ ਇਸ ਗੰਭੀਰ ਬਿਮਾਰੀ ਤੋਂ ਬਚਾ ਸਕੀਏ। ਬਚਾਅ ਵਿੱਚ ਹੀ ਬਚਾਅ ਹੈ, ਹੋਰ ਇਸ ਦਾ ਕੋਈ ਇਲਾਜ ਨਹੀਂ ਹੈ। ਦੁਨੀਆ ਵਿੱਚ ਜਿਹਨਾਂ ਦੇਸ਼ਾਂ ਨੇ ਇਸ 'ਤੇ ਗੌਰ ਨਹੀਂ ਕੀਤੀ ਸੀ ਜਾਂ ਬੰਦ ਨਹੀਂ ਕੀਤੇ ਸੀ, ਲਾਕਡਾਊਨ ਨਹੀਂ ਕੀਤਾ ਸੀ, ਉਹਨਾਂ ਦਾ ਹਾਲ ਬਹੁਤ ਬੁਰਾ ਹੋ ਚੁੱਕਾ ਹੈ। ਇਟਲੀ ਵਰਗੇ ਦੇਸ਼ਾਂ ਵਿੱਚ ਇਹ ਭਿਅੰਕਰ ਰੂਪ ਲੈ ਚੁੱਕੀ ਹੈ। ਸਾਡੇ ਕੋਲ ਇੰਨੇ ਸਾਧਨ ਨਹੀਂ ਹੈ ਕਿ ਅਸੀਂ ਇਸ ਬਿਮਾਰੀ ਦੇ ਫੈਲਣ ਤੋਂ ਬਾਅਦ ਕਾਬੂ ਪਾ ਸਕੀਏ, ਪਰ ਆਪਣੀ ਸੁਹਿਰਦਤਾ ਨਾਲ, ਆਪਣੀ ਸਮਝ ਦੇ ਨਾਲ ਅਸੀਂ ਇਸ ਨੂੰ ਫੈਲਣ ਤੋਂ ਰੋਕ ਸਕਦੇ ਹਾਂ। ਕਿਰਪਾ ਕਰਕੇ ਸਾਰੇ ਵੀਰ ਇਸ 'ਤੇ ਸਹਿਯੋਗ ਦਿਓ ਸਰਕਾਰ ਦਾ, ਇਸ 'ਤੇ ਗੌਰ ਕਰੋ, ਇਸ ਬਿਮਾਰੀ ਨੂੰ ਰੋਕਣ ਤੋਂ ਇਹ ਸਪਰੇਆਂ ਵਗੈਰਾ ਕਰਕੇ ਜੋ ਜੋ ਵੀ ਅਖਤਿਆਤ ਅਸੀਂ ਵਰਤ ਸਕਦੇ ਹਾਂ ਪਿੰਡਾਂ ਵਿੱਚ ਜਿੱਥੇ ਗਰੀਬ ਬਸਤੀਆਂ ਨੇ, ਝੁੱਗੀਆਂ ਨੇ, ਉਹਨਾਂ ਨੂੰ ਸਾਬਣ ਦਿੱਤਾ ਜਾਵੇ, ਆਪਾਂ ਉਹਨਾਂ ਨੂੰ ਸੈਨੇਟਾਈਜ਼ਰਾਂ ਦੀ ਜ਼ਰੂਰਤ ਨਹੀਂ ਹੈ, ਉਹਨਾਂ ਨੂੰ ਵਧੀਆ ਸਾਬਣ ਦੇ ਕੇ ਉਹਨਾਂ ਨੂੰ ਰੋਜ਼ ਬੱਚੇ ਨਹਿਲਾਉਣ ਲਈ ਅਸੀਂ ਘਰ ਘਰ ਜਾ ਕੇ ਪਿੰਡ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਸੀ ਉਹਨਾਂ ਕੋਲ ਜਾ ਕੇ ਉਹਨਾਂ ਨੂੰ ਅੱਜ ਦੱਸਿਆ ਕਿ ਸਾਰੇ ਹੀ ਪ੍ਰੋਪਰ ਬੱਚਿਆਂ ਨੂੰ ਨਹਾਓ, ਰੋਜ਼ ਆਪਣਾ ਆਪ ਸਾਫ਼ ਸੁਥਰਾ ਰੱਖੋ, ਅਤੇ ਉਹਨਾਂ ਦੇ ਘਰਾਂ ਵਿੱਚ ਵੀ ਸਪਰੇਅ ਕੀਤੀ ਗਈ ਹੈ। ਇਹਨਾਂ ਸ਼ਬਦਾਂ ਨਾਲ ਹੀ ਆਪ ਸਭ ਨੂੰ ਦੁਬਾਰਾ ਫਿਰ ਕਹਿਣਾ ਕਿ ਵੱਧ ਤੋਂ ਵੱਧ ਸਰਕਾਰ ਦਾ ਇਸ ਕੰਮ ਲਈ ਸਹਿਯੋਗ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਵਿੰਦਰ ਬਲ ਦੀ ਰਿਪੋਰਟ, KDT ਨਿਊਜ਼ TV, ਜਲੰਧਰ।